ਹੈਲੋ ਸਟੂਡੈਂਟਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਬਰਡਸ ਨੇਮ ਬਾਰੇ ਜਾਣਕਾਰੀ ਦੇਵਾਂਗੇ। ਬਹੁਤ ਸਾਰੇ ਪੰਛੀ ਆਪਾਂ ਆਪਣੇ ਆਲੇ ਦੁਆਲੇ ਵੇਖਦੇ ਹਾਂ। ਉਹਨਾਂ ਦੇ ਵਿੱਚੋਂ ਕਈਆਂ ਦੇ ਨਾਮ ਆਪਾਂ ਨੂੰ ਪਤਾ ਹੁੰਦੇ ਹਨ, ਪਰ ਕਈਆਂ ਦੇ ਨਾਮ ਕੀ ਆਪਾਂ ਨੂੰ ਨਹੀਂ ਵੀ ਪਤਾ ਹੁੰਦੇ। ਅੱਜ ਆਪਾਂ ਉਹਨਾਂ ਸਾਰੇ ਜਾਣੇ ਅਣਜਾਣੇ ਪੰਛੀਆਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਕਰਾਓ, CROW, ਕਰਾਓ। ਦਿਸ ਇਜ਼ ਏ ਕਰਾਓ। ਕਰਾਓ ਮੀਨਜ਼ ਕਾਂ। ਇਹ ਕਾਲੇ ਰੰਗ ਦਾ ਇੱਕ ਪੰਛੀ ਹੁੰਦਾ ਹੈ। ਪਿਜਨ, PIGEON, ਪਿਜਨ। ਦਿਸ ਇਜ਼ ਏ ਪਿਜਨ। ਪਿਜਨ ਮੀਨਜ਼ ਕਬੂਤਰ। ਇਹ ਗ੍ਰੇ ਰੰਗ ਦਾ ਪੰਛੀ ਹੈ। ਪੈਰਟ, PARROT, ਪੈਰਟ। ਦਿਸ ਇਜ਼ ਏ ਪੈਰਟ। ਪੈਰਟ ਮੀਨਜ਼ ਤੋਤਾ। ਇਹ ਹਰੇ ਰੰਗ ਦਾ ਪੰਛੀ ਹੈ। ਪੀਕੌਕ, PEACOCK, ਪੀਕੌਕ। ਦਿਸ ਇਜ਼ ਏ ਪੀਕੌਕ। ਪੀਕੌਕ ਮੀਨਜ਼ ਮੋਰ। ਇਹ ਬੜਾ ਸੋਹਣਾ ਪੰਛੀ ਆ ਅਤੇ ਸਾਡਾ ਰਾਸ਼ਟਰੀ ਪੰਛੀ ਹੈ। ਸਪੈਰੋ, SPARROW, ਸਪੈਰੋ। ਦਿਸ ਇਜ਼ ਏ ਸਪੈਰੋ। ਸਪੈਰੋ ਮੀਨਜ਼ ਚਿੜੀ। ਇਹ ਛੋਟਾ ਅਨਾਜ ਖਾਣ ਵਾਲਾ ਛੋਟਾ ਪੰਛੀ ਹੈ। ਈਗਲ, EAGLE, ਈਗਲ। ਦਿਸ ਇਜ਼ ਐਨ ਈਗਲ। ਈਗਲ ਮੀਨਜ਼ ਇੱਲ। ਇਹ ਅਸਮਾਨ ਵਿੱਚ ਉੱਚੀ ਉਡਾਰੀ ਭਰਨ ਵਾਲਾ ਪੰਛੀ ਹੈ। ਔਲ, OWL, ਔਲ। ਦਿਸ ਇਜ਼ ਐਨ ਔਲ। ਔਲ ਮੀਨਜ਼ ਉੱਲੂ। ਇਹ ਰਾਤ ਨੂੰ ਵਿਖਾਈ ਦੇਣ ਵਾਲਾ ਪੰਛੀ ਹੈ ਅਤੇ ਚੂਹੇ ਵਗੈਰਾ ਖਾਂਦਾ ਹੈ। ਬਲਚਰ, BULTURE, ਬਲਚਰ। ਦਿਸ ਇਜ਼ ਏ ਬਲਚਰ। ਬਲਚਰ ਮੀਨਜ਼ ਚੀਲ ਜਾਂ ਗਿੱਧ। ਇਹ ਕੀ ਹੈ? ਮਰਿਆ ਹੋਇਆ ਜਾਨਵਰ ਖਾਣ ਵਾਲਾ ਪੰਛੀ ਹੈ। ਸਵੈਨ, SWAN, ਸਵੈਨ। ਦਿਸ ਇਜ਼ ਏ ਸਵੈਨ। ਸਵੈਨ ਮੀਨਜ਼ ਹੰਸ। ਇਹ ਪਾਣੀ ਵਿੱਚ ਰਹਿਣ ਵਾਲਾ ਪੰਛੀ ਹੈ। ਵੁੱਡਪੈਕਰ, WOODPECKER, ਵੁੱਡਪੈਕਰ। ਦਿਸ ਇਜ਼ ਏ ਵੁੱਡਪੈਕਰ। ਵੁੱਡਪੈਕਰ ਮੀਨਜ਼ ਕਟਫੋੜਾ। ਕਿੰਗਫਿਸ਼ਰ, KINGFISHER, ਕਿੰਗਫਿਸ਼ਰ। ਦਿਸ ਇਜ਼ ਏ ਕਿੰਗਫਿਸ਼ਰ। ਕਿੰਗਫਿਸ਼ਰ ਮੀਨਜ਼ ਰਾਮਚਿੜੀ। ਇਹ ਨੀਲੇ ਅਤੇ ਸੰਤਰੀ ਰੰਗ ਦਾ ਪੰਛੀ ਹੈ ਅਤੇ ਡੱਡੂ ਅਤੇ ਮੱਛੀ ਆਦਿ ਖਾਂਦਾ ਹੈ। ਕੁੱਕ, COCK, ਕੁੱਕ। ਦਿਸ ਇਜ਼ ਏ ਕੁੱਕ। ਕੁੱਕ ਮੀਨਜ਼ ਕੁੱਕੜ। ਪਾਰਟਰਿਜ, PARTRIDGE, ਪਾਰਟਰਿਜ। ਦਿਸ ਇਜ਼ ਏ ਪਾਰਟਰਿਜ। ਪਾਰਟਰਿਜ ਮੀਨਜ਼ ਤਿੱਤਰ। ਪੀਵਿਟ, PWWIT, ਪੀਵਿਟ। ਦਿਸ ਇਜ਼ ਏ ਪੀਵਿਟ। ਪੀਵਿਟ ਮੀਨਜ਼ ਟਟਿਹਰੀ। ਕ੍ਰੇਨ, CRANE, ਕ੍ਰੇਨ। ਦਿਸ ਇਜ਼ ਏ ਕ੍ਰੇਨ। ਕ੍ਰੇਨ ਮੀਨਜ਼ ਸਾਰਸ। hen, HEN,
N, hen. Hen means मुर्गी. Dove, D-O-V-E, dove. Dove means घुग्गी. This is a dove. Beaver bird, W-E-A-V-E-R-B-I-R-D, beaver bird. This is a beaver bird. Beaver bird means ਬਿਜੜਾ. ਇਹ ਇੱਕ ਛੋਟੇ ਆਕਾਰ ਦਾ ਬੜਾ ਸੋਹਣਾ ਪੰਛੀ ਹੈ. ਇਸ ਦਾ ਆਲ੍ਹਣਾ ਬੜਾ ਸੁੰਦਰ ਬਣਿਆ ਹੁੰਦਾ ਹੈ ਜੋ ਕਿ ਇਸ ਨੂੰ ਬਰਸਾਤਾਂ ਤੋਂ ਬਚਾਉਂਦਾ ਹੈ. ਡਕ, D-U-C-K, duck. This is a duck. Duck means ਬੱਤਖ. ਇਹ ਪਾਣੀ ਦੇ ਵਿੱਚ ਰਹਿਣ ਵਾਲਾ ਪੰਛੀ ਹੈ. ਪੀਹਨ, P-E-A-H-E-N, peahen. This is a peahen. Peahen means मोरनी. कुक्कू, C-U-C-K-O, कुक्कू. This is a कुक्कू. कुक्कू means कोयल. ਇਹ ਪੰਛੀ ਕਾਲੇ ਰੰਗ ਦਾ ਬੜੀ ਸੁਰੀਲੀ ਆਵਾਜ਼ ਦੇਣ ਵਾਲਾ ਪੰਛੀ ਹੈ. ਹਿਰਨ, H-E-R-O-N, ਹਿਰਨ. This is a ਹਿਰਨ. ਹਿਰਨ means ਬਗਲਾ. common myna, C-O-M-M-O-N, common, M-Y-N-A, myna. common myna. This is a common myna. common myna means guitar. hoopoe, H-O-O-P-O-E, hoopoe. This is a hoopoe. hoopoe means ਚੱਕੀ ਰਾਹਾ. ਹਾਂਜੀ ਬੱਚਿਓ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਬਰਡਸ ਨੇਮ ਬਾਰੇ ਜਾਣਕਾਰੀ ਦਿੱਤੀ. ਤੁਹਾਡਾ ਇਸ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ. ਥੈਂਕ ਯੂ ਫॉर ਵਾਚਿੰਗ.